ऐसे गुर को बल बल जाइए, ऐसे गुर को बल बल जाइए। संगत बोले दवाने हो जाओ, धन गुरु तेग बहादुर तो बारे बारे जाइए। आप मुक्त होए तारे, आप मुक्त होए तारे, बोलो आप मुक्त होए तारे, आप मुक्त होए तारे। ऐसे गुर को बल बल जाइए, ऐसे गुर को से आई है ज्यो जागूंगा मुस्कारे, ज्यो जागूंगा मुस्कारे। ऐसे गुर को बल बल जाइए, बल जी ऐसे गुर को बल बल जाइए। आप मोए तारे, धन श्री गुरु तेग बहादुर, धन श्री गुरु तेग बहादुर, धन श्री गुरु तेग बहादुर, बल बल जाइए। ऐसे गुरु को बल बल जाइए, वाहे गुरु वाहे गुरु, वाहे गुरु वाहे गुरु वाहे।
बल बल जाइए ऐसे गुरु को बल बल जाइए। गुरु तेग बहादुर महाराज दे प्यार विच भिज के आखो सथा हर ऐतवार दे दीवान विच नौवें महल्ले दे सलोक साहब जी दे अर्थ अज 32वां सलोक ते 33वां सलोक समय दे विच विच सेवा लेनी गुरु तेग बहादुर महाराज बत्तीवें सलोक विच की उपदेश दे रहे हैं। तुहाडे हौसले बुलंद हो जाणगे। कई वारी आपां कहिंदे आ ना घर रेंज हो गया पुछया ही नहीं फलाने रिश्तेदार साडा पता ही नहीं साडे नाल आ बीत गई सानू। गुरु तेग बहादुर कहिंदे महाराज जी 32वें सलोक विच सुणियो ध्यान ਭੁੱਖ ਮੈਂ ਬਹੁ ਸੰਗੀ ਭੁੱਖ ਮੈਂ ਸੰਗ ਭੁੱਖ ਮੈਂ ਬਹੁ ਸੰਗੀ ਭੁੱਖ ਮੈਂ ਸੰਗ ਨਾ ਕੋਈ ਭੁੱਖ ਮੈਂ ਬਹੁ ਸੰਗੀ ਭੁੱਖ ਮੈਂ ਸੰਗ ਨਾ ਕੋਈ ਕੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ पाजे मना अंत सहाई होए भुख में बहु संगी पे दुख में संग न होए। माया है माया मैं छोटे होंदे पढ़दा सा इस माया के तीन नाम परसा परसू परसराम आखो हूँ किसी का ना है मान लो परसराम किसी आम जनरल बंदे का जे ते माया गई ओनू फिर लोग इंज बुला ओ परसा इधर ओ परसा गल सुन सा ਉਹਨੂੰ ਇੰਜ ਬੁਲਾਉਂਦੇ ਥੋੜੀ ਜੀ ਆ ਗਈ ਪਰਸੂ ਜੀ ਪਰਸੂ ਜੀ ਗੱਲ ਕਹਿੰਦੇ ਹੋਰ ਜ਼ਿਆਦਾ ਆ ਗਈ ਤੇ ਫਿਰ ਪਰਸੁਰਾਮ ਜੀ ਦੇਖੋ ਬੰਦਾ ਉਹ ਹੀ ਹੈ ਇੱਕ ਗੁਰੂ ਹੀ ਹੈ ਜਿਹੜਾ ਤੇਰੀ ਗਰੀਬੀ ਨਹੀਂ ਵੇਖਦਾ ਤੇਰੇ ਔਗਣ ਨਹੀਂ ਵੇਖਦਾ ਗੱਜ ਕੇ ਆਖੋ ਸਰ ਦੁਨੀਆਂ ਉਹ ਦੁਨੀਆਂ ਲਫ਼ਜ਼ ਵਿੱਚ ਗੁਰਮੁਖ ਨਹੀਂ ਜਾਂਦੇ ਗੁਰਮੁਖ ਗੁਰੂ ਦੇ ਲੀਆਂ ਤੇ ਚੱਲਦੇ ਆਮ ਬੰਦਾ ਉਹਦੀ ਇਹ ਪੋਜੀਸ਼ਨ ਹੈ ਸੁਖ ਮੈਂ ਬਹੁ ਸੰਗੀ ਦੁੱਖ ਮੈਂ ਸੰਗ ਨਾ ਕੋਈ ਕਉ ਨਾਨਕ ਹਰਿ ਭਜ ਮਨਾ ਅੰਤ ਸਹਾਈ ਹੋਏ ਕਉ ਨਾਨਕ ਹਰਿ ਭਜ ਮਨਾ ਅੰਤ ਸਹਾਈ ਹੋਏ ਸੁਖ ਮੈਂ ਬਹੁ ਸੰਗੀ ਮਹਾਂਪੁਰਸ਼ ਇੱਕ ਮਿਸਾਲ ਦਿੰਦੇ ਸੀ ਤੁਸੀਂ ਸੁਣਿਓ ਧਿਆਨ ਪੂਰੀ ਕੋਸ਼ਿਸ਼ ਇਹ 8-10 ਮਿੰਟ ਸਮਾਪਤੀ ਹੈ ਜੀ
ਕਿਸੇ ਬਜ਼ੁਰਗ ਦੀ ਘਰ ਵਾਲੀ ਚੜ੍ਹਾਈ ਕਰ ਗਏ, ਕੱਲਾ ਹੀ ਰਹਿ ਗਿਆ। 75-80 ਸਾਲ ਉਹਦੀ ਉਮਰ, ਚਾਰ ਪੁੱਤਰ, ਜ਼ਮੀਨਾਂ ਵੀ ਹੈਗੀਆਂ, ਖੇਤ ਵੀ ਹੈਗੇ, ਮਕਾਨ ਵੀ ਨੇ, ਮਾਇਆ। ਕਹਿੰਦਾ ਪਤਾ ਹੀ ਨਹੀਂ ਲੱਗਾ ਘਰ ਵਾਲੀ ਇੱਕਦਮ ਹੀ ਚੜ੍ਹਾਈ ਕਰ ਗਈ। ਮੈਂ ਵੀ ਨਾ ਕਰ ਜਾ ਆਖੋ ਸਤ, ਹਾਂ ਤੇ ਮੇਰੇ ਵੱਧੋਂ ਚਾਰੇ ਝਗੜਨਗੇ, ਕਚਹਿਰੀਆਂ 'ਚ ਜਾਣਗੇ। ਕਿਉਂ ਨਾ ਹੋਵੇ ਜਦਾਦ ਦੀ ਵੰਡ ਕਰਦੇ। ਕਹਿੰਦੇ ਇੱਕ ਮਹਾਂਪੁਰਸ਼ਾਂ ਨੂੰ ਵਿਚੋਲਾ ਪਾਇਆ, ਉਹਨਾਂ ਦਾ ਜੀਵਨ ਹੈ ਤੇ ਥੋੜ੍ਹਾ ਵਾਹਵਾ ਵੰਡ ਵਧੀਆ ਕਰ ਦੇਣਗੇ, ਵੀ ਕਿਸੇ ਨਾਲ ਨਜਾਇਜ਼ ਨਾ ਹੋਵੇ। ਸੰਤ ਕਿਸੇ ਨਾਲ ਨਜਾਇਜ਼ ਨਹੀਂ ਕਰਦਾ। ਉਹਨੇ ਕਿਸੇ ਪੂਰਨ ਸੰਤ ਮਹਾਤਮਾ ਨੂੰ ਵਿਚੋਲਾ ਪਾ ਲਿਆ, ਉਹ ਫਿਰ ਉਹਦੀ ਬੇਨਤੀ ਨੂੰ ਮੰਨ ਕੇ ਵੀ ਵੰਡ ਕਰਤੀ, ਆਹ ਖੇਤ ਇਹਦੇ, ਆ ਇਹਦੇ, ਆ ਇਹਦੇ, ਆਹ ਮਕਾਨ ਇਹਦਾ, ਇਹਦਾ ਆਹ ਕੈਸ਼ ਇਹਦਾ, ਇਹਦਾ ਲਿਖਤਾਂ ਹੋ ਗਈਆਂ, ਵੰਡ ਹੋ ਗਈ। ਮਹਾਤਮਾ ਆਪਣੇ ਰਾਹ, ਚਲੋ ਦੋ ਦਿਨ ਕੱਢ ਕੇ ਜੇ ਇਹਨਾਂ ਦਾ ਘਰ ਦਾ ਝਗੜਾ ਬਚਦਾ ਤੇ ਕੋਈ ਉਹਨਾਂ ਦਾ ਕੰਮ ਹੀ ਪ੍ਰਭ ਕਰ। ਹੁਣ ਕਹਿੰਦੇ ਵੰਡ ਹੋ ਗਈ ਜਦੋਂ ਚਾਰਾਂ ਬੱਚਿਆਂ ਦੇ ਨਾਂ ਤੇ ਜੋ ਜੋ ਜਦਾਦਾਂ ਲੱਗ ਗਈਆਂ। ਹੁਣ ਲੱਗਣ ਤੋਂ ਬਾਅਦ ਕਹਿੰਦੇ ਹੁਣ ਪਿਤਾ ਨੂੰ ਪੁੱਛਦਾ ਹੀ ਕੋਈ ਨਹੀਂ, ਆਖੋ ਸਾਧ ਸੁਖ ਮੈਂ ਬਹੁਤ ਸੁਖ ਮੈਂ ਸੰਗ ਨਾ ਕੋਏ, ਸੁਖ ਮੈਂ ਬਹੁਤ ਸੰਗੀ ਪਏ, ਸੁਖ ਮੈਂ ਸੰਗ ਨਾ ਕੋਏ। ਜੋ ਭਾਪੇ ਕੋਲੋਂ ਮੈਨੂੰ ਮਿਲਣਾ ਹੀ ਮਿਲਦੇ ਗਿਆ ਹੀ, ਆਖੋ ਸਾਧ। ਉਹ ਕਹਿੰਦੇ ਤੂੰ ਰੱਖ, ਉਹ ਕਹਿੰਦੇ ਤੂੰ ਰੱਖ। ਚਾਰ ਭਰਾ ਸੀ, ਚਾਰੇ ਆਪਸ ਵਿੱਚ, ਉਹ ਕਹਿੰਦੇ ਪਿਤਾ ਨੂੰ ਤੂੰ ਰੱਖ, ਉਹ ਕਹਿੰਦੇ ਪਿਤਾ ਨੂੰ ਤੂੰ ਰੱਖ। ਹੋਇਆ ਕੀ, ਮਹੀਨੇ ਮਹੀਨੇ ਦੀਆਂ ਵਾਰੀਆਂ ਵਜੀਆਂ, ਆਖੋ ਸਾਧ ਆ ਹਾਲ ਹੈ ਜਗਤ ਦਾ। ਉਹ ਮਾਂ ਉਹ ਪਿਓ ਚਾਰਾਂ ਨੂੰ ਕਮਾ ਕਮਾ ਖਵਾਉਂਦਾ, ਇੱਕ ਟਾਈਮ ਆ ਜਾਂਦਾ ਉਹ ਚਾਰੇ ਫਿਰ ਵਾਰੀਆਂ ਬਣਦੇ, ਆਖੋ ਸਾਧ ਵਾਰੀਆਂ। ਸੁਖ ਮੈਂ ਬਹੁਤ ਸੰਗੀ ਪਏ, ਸੁਖ ਮੈਂ ਸੰਗ ਨਾ ਕੋਏ, ਸੁਖ ਮੈਂ ਬਹੁਤ ਸੰਗੀ ਪਏ, ਸੁਖ ਮੈਂ ਸੰਗ ਨਾ ਕੋਏ। ਕਉ ਨਾਨਕ ਹਰ ਭਜ ਮਨਾ ਅੰਗ ਸਹਾਈ ਹੋਏ, ਕਉ ਨਾਨਕ ਹਰ ਭਜ ਮਨਾ ਅੰਗ ਸਹਾਈ ਹੋਏ। ਇਹ ਦਲੀਲ ਇਹ ਸਮਝਾਉਣ ਲਈ ਕਹਿੰਦੇ ਮਹੀਨਾ ਮਹੀਨਾ ਵੰਡਿਆ। ਹੁਣ ਤੁਹਾਨੂੰ ਪਤਾ ਇੱਕ ਮਹੀਨੇ 30 ਦਿਨ ਆਉਂਦੇ, ਇੱਕ ਦਿਨ 31 ਆਉਂਦੇ, ਆਖੋ ਸਾਧ। ਹੁਣ ਜਿਹੜੇ ਭਰਾ ਦੇ ਹਿੱਸੇ 31 ਆ ਗਏ, ਉਹ ਕਹਿੰਦਾ ਮੈਨੂੰ 30 ਵਾਲਾ ਮਹੀਨਾ ਦਿਓ, ਮੈਂ 31 ਵਾਲਾ ਕਿਉਂ ਲਵਾਂ, ਆਖੋ ਸਾਧ। ਐਵੇਂ ਨੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ, ਜਗਤ ਮੈਂ ਝੂਠੀ ਦੇਖੀ, ਜਗਤ ਮੈਂ ਝੂਠੀ ਦੇਖੀ, ਆਪਣੇ ਹੀ ਸੁਖ ਸਿਓ ਸਭ ਲਾਗੇ। ਉਹ ਕਹਿੰਦਾ ਮੈਂ ਇੱਕ ਦਿਨ ਵੱਧ ਕਿਉਂ, ਉਹ ਫਿਰ ਕਹਿਣ ਲੱਗਾ ਜੇ ਮੈਨੂੰ 31 ਵਾਲੇ ਮਹੀਨੇ ਦੇਣੇ ਹੈ ਤੇ ਫਰਵਰੀ ਮੈਨੂੰ ਦੇਣਾ 28 ਦਾ, ਆਪੋ ਸਾਥ ਫਿਰ ਫਰਵਰੀ ਮੈਨੂੰ ਦੇਣਾ 28 ਦਾ।
ਕੁਝ ਭਰਾ ਕਹਿਣ ਇਹ ਸਾਲ ਚਾਰ ਮਹੀਨੇ ਇਕੱਤੀ ਵਾਲੇ ਮੇਰੇ ਹਿੱਸੇ ਆਏ ਹੁਣ ਅਗਲੇ ਸਾਲ ਜਿਹੜੇ ਮੇਰੇ ਹਿੱਸੇ ਸਾਰੇ ਤੀਹ ਵਾਲੇ ਆਣ ਇਕੱਤੀ ਵਾਲੇ ਨਾ ਲਿਆਏ ਉਹ ਬਜ਼ੁਰਗ ਰੋਵੇ ਰੋਵੇ ਕਲਪੇ ਸਾਰੀ ਜਾਇਦਾਦ ਵੰਡ ਚੁੱਕਾਂ ਹੱਥ ਮੇਰੇ ਹੈ ਕੁਝ ਨਹੀਂ ਕਿਵੇਂ ਕਿਨਾਰਾ ਕਰ ਲਿਆ ਚਾਰਾਂ ਨੇ ਆਖੋ ਸਾਖਾਂ ਇੱਕ ਇੱਕ ਦਿਨ ਦੀ ਵੀ ਵੰਡ ਇਹ ਤੁਹਾਡੇ ਤੇ ਕਿਰਪਾ ਜੋ ਇਸ ਵੇਲੇ ਜਗਤ ਵਿੱਚ ਮੈਂ ਦੱਸ ਨਹੀਂ ਸਕਦਾ ਚਿੱਟਾ ਖੂਨ ਹੋਇਆ ਪਿਆ ਆਖੋ ਸਾਖਾਂ ਸਫੇਦ ਖੂਨ ਹੋਇਆ ਗੁਰੂ ਸਾਹਿਬ ਬਚਾ ਕੇ ਰੱਖਣ ਸਨ ਬੜਾ ਹੀ ਰੋਇਆ ਜੀ ਇੰਨਾ ਕੁ ਰੋਇਆ ਰੱਬ ਕੇ ਵਿਰਲਾਪ ਕੀਤਾ ਬਜ਼ੁਰਗ ਨੇ ਜਿਵੇਂ ਰੱਬ ਸੁਣ ਲੈਂਦਾ ਨਾ ਕਹਿੰਦੇ ਬਹੁਤ ਰੋ ਰਿਹਾ ਸੀ ਤੇ ਵਿਹੜੇ ਚ ਬਹਿ ਕੇ ਵੀ ਹੋਇਆ ਕੀ ਮੇਰੇ ਨਾਲ ਘਰ ਵਾਲੀ ਚੜ੍ਹਾਈ ਕਰ ਗਈ ਵੇਖੋ ਮਹੀਨੇ ਦੇ ਇੱਕ ਇੱਕ ਦਿਨ ਤੋਂ ਲੜਦੇ ਪਏ ਮੇਰੇ ਸਵਾਦ ਨੀ ਨਾ ਨਹੀਂ ਸੇਵਾ ਦਾ ਜਦੋਂ ਕਿਸੇ ਬਜ਼ੁਰਗ ਦੀ ਸੇਵਾ ਬੱਧਾ ਚੱਟੀ ਨਾਲ ਹੋਵੇ ਸਵਾਦ ਨਹੀਂ ਜੀ ਆਉਂਦਾ ਬਜ਼ੁਰਗ ਬਜ਼ੁਰਗਾਂ ਨੂੰ ਗਿਣਤੀ ਮਿਣਤੀ ਨਾ ਹੋਵੇ ਗੱਲ ਨਹੀਂ ਜੀ ਬਣਦੀ ਅੰਦਰੋਂ ਕੁਝ ਹੋਰ ਹੁੰਦੀ ਹੈ ਦੂਜੀ ਗੱਲ ਕੁਝ ਹੋਰ ਹੁੰਦੀ ਬੜਾ ਹੀ ਰੋਇਆ ਰੱਬ ਨੇ ਸੁਣ ਲਈ ਜਦੋਂ ਬਹੁਤ ਰੋਇਆ ਨਾ ਉਹ ਗਲੀ ਚੋਂ ਮਹਾਂਪੁਰਸ਼ ਲੰਘਦੇ ਪਏ ਸੀ ਰੱਬ ਨੇ ਬਿੱਦ ਬਣਾ ਦਿੱਤੀ ਉਹ ਕਹਿੰਦਾ ਉਹ ਉਹਨੇ ਆਵਾਜ਼ ਮਾਰੀ ਮਹਾਂਪੁਰਸ਼ ਅੰਦਰ ਆਓ ਜਦੋਂ ਅੰਦਰ ਆ ਗਏ ਤੇ ਕੁਰਸੀ ਤੇ ਪਾਇਆ ਹੁਣ ਇਹ ਗੱਲ ਸੁਣਨ ਵਾਲੀ ਜੇ ਧਿਆਨ ਨਾਲ ਸੁਣੇ ਜਦੋਂ ਅੰਦਰ ਪਾਇਆ ਕਹਿੰਦਾ ਮਹਾਂਪੁਰਸ਼ੋ ਤੁਸੀਂ ਮੇਰੀ ਜਾਇਦਾਦ ਦੀ ਵੰਡ ਤੇ ਕਰ ਦਿੱਤੀ ਆਪੋ ਸਾਧਾ ਮਾਇਆ ਦੀ ਵੰਡ ਤੇ ਕਰ ਦਿੱਤੀ ਇਹ ਗੱਲ ਬੜੇ ਧਿਆਨ ਨਾਲ ਸੁਣ ਉਹ ਬਜ਼ੁਰਗ ਕਹਿੰਦਾ ਮਹਾਂਪੁਰਸ਼ੋ ਤੁਸੀਂ ਮੇਰੀ ਜਾਇਦਾਦ ਦੀ ਮਾਇਆ ਦੀ ਜ਼ਮੀਨਾਂ ਦੀ ਬਾਕੀ ਵੰਡ ਤੇ ਕਰਤੀ ਪਰ ਇਸ ਮਾਇਆ ਨੂੰ ਕਮਾਉਣ ਵੇਲੇ ਜਿਹੜੇ ਮੈਂ ਪਾਪ ਕੀਤੇ ਦੂਜਾ ਲਿਖਿਆ ਗੁਨਾਹ ਕੀਤੇ ਤੀਜਾ ਲਿਖਿਆ ਜਿਹੜੇ ਔਗਣ ਕੀਤੇ ਉਹਦੇ ਬੱਚਿਆਂ ਚ ਵੰਡੇ ਨੇ ਆਖੋ ਸਾਹਿਬ ਇਹ ਗੱਲ ਬੜੇ ਧਿਆਨ ਨਾਲ ਸੁਣ ਜਿਨ੍ਹਾਂ ਲਈ ਕਮਾਉਂਦੇ ਆ ਗਲਤ ਢੰਗ ਨਾਲ ਉਹ ਸਾਨੂੰ ਹੀ ਭੁਗਤਣੇ ਪੈਣੇ ਆਖੋ ਸਾਹਿਬ ਉਹ ਨਹੀਂ ਬੱਚਿਆਂ ਚ ਵੰਡ ਸਕਦੇ ਮਹਾਂਪੁਰਸ਼ ਗਲੀ ਚੋਂ ਲੰਘਦੇ ਪਏ ਰੱਬ ਨੇ ਕਿਤੇ ਸੁਣ ਲਈ ਕਹਿੰਦਾ ਉਹ ਹੌਂਸਲਾ ਹੋ ਗਿਆ ਭਾਇਆ ਕਹਿੰਦਾ ਜੀ ਤੁਸੀਂ ਹੋਈ ਸੋ ਮੇਰੀ ਸਮਾਂ ਕੱਢ ਕੇ ਦੋ ਦਿਨ ਜਾਇਦਾਦ ਵੰਡੀ ਮੇਰੀ ਜਾਇਦਾਦ ਤੇ ਵੰਡਤੀ ਜੇ ਮਾਇਆ ਵੰਡਤੀ ਜੇ ਸਭ ਕੁਝ ਵੰਡਦਾ ਜਿਹੜੇ ਇਹਨੂੰ ਕਮਾਉਣ ਵੇਲੇ ਮੈਂ ਗੁਨਾਹ ਕੀਤੇ ਪਾਪ ਕੀਤੇ ਔਗਣ ਕੀਤੇ ਉਹ ਤੇ ਮੇਰੇ ਬੱਚਿਆਂ ਨੂੰ ਤੁਸੀਂ ਵੰਡੇ ਨਹੀਂ ਉਹ ਸਾਰੇ ਮੇਰੇ ਕੋਲ ਰਹਿ ਗਏ ਆਖੋ ਸਤਨਾਮ ਉਹ ਮੇਰੇ ਕੋਲ ਰਹਿ ਗਏ ਮਹਾਂਪੁਰਸ਼ ਹੱਸ ਪਏ ਜਵਾਬ ਦਿੱਤਾ ਸਾਰੇ ਸੁੱਖਾਂ ਦੇ ਗਾਹਕ ਨੇ ਜਿਹੜੇ ਤੂੰ ਪਾਪ ਕੀਤੇ ਸਮਾਇਆ ਨੂੰ ਕਮਾਉਣ ਵੇਲੇ ਉਹ ਤੈਨੂੰ ਹੀ ਭੋਗਣੇ ਪੈਣੇ ਉਹ ਨਹੀਂ ਵੰਡੇ ਜਾ ਸਕਦੇ ਆਖੋ ਸਤਨਾਮ ਉਹ ਤੈਨੂੰ ਹੀ ਭੋਗਣੇ ਪੈਣੇ ਅਗਲੇ ਲਫ਼ਜ਼ ਲਿਖੇ ਆ ਜੀ ਇਹ ਕਹਿੰਦੇ ਤੇਰੇ ਪਾਪਾਂ ਦਾ ਭਾਗੀਦਾਰ ਹੋਰ ਕੋਈ ਨਹੀਂ ਬਣ ਸਕਦਾ ਆਖੋ ਸਤਨਾਮ ਹੋਰ ਕੋਈ ਨਹੀਂ ਉੱਥੇ ਵੇਖਿਆ ਉਹਨਾਂ ਨੇ ਲਾਈਨ ਵੀ ਲਿਖੀ ਪੰਗਤੀ ਵੀ ਲਿਖੀ ਹੈ ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀਰਾ ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀਰਾ ਜਿਹੜੀਆਂ ਤੇਰੀਆਂ ਪਾਪ ਨੇ ਨਾ ਇਹਦਾ ਭਾਗੀਦਾਰ ਤੂੰ ਹੀ ਇਹਦੇ ਹੋਰ ਭਾਗੀਦਾਰ ਨਹੀਂ ਕੋਈ ਬਣ ਸਕਦਾ ਗੋਡੇ ਫੜ ਲੈ ਮਹਾਂਪੁਰਸ਼ਾਂ ਦੇ ਗੋਡੇ ਫੜ ਲੈ ਕਹਿੰਦੇ ਜੀ ਕੋਈ ਹੱਲ ਤੇ ਕੱਢੋ ਬਾਕੀ ਸਭ ਕੁਝ ਵੰਡ ਬੈਠਾ
ਪਾਪ ਮੇਰੇ ਕੋਈ ਰਹਿ ਗਏ, ਔਗਣ ਗੁਨਾਹ ਮੇਰੇ ਕੋਈ ਰਹਿ ਗਏ, ਉਹ ਨਹੀਂ ਵੰਡੇ ਗਏ, ਕੁਝ ਤੇ ਕੱਢੋ। ਜਦੋਂ ਬਹੁਤ ਫਿਰ ਲਾਭ ਕੀਤਾ ਸੋਚ ਸੋਚ ਕੇ ਮਹਾਂਪੁਰਸ਼ ਕਹਿੰਦੇ ਹਾਂ ਇੱਕ ਹੱਲ ਹੈ, ਆਖੋ ਸਤਨਾਮ ਸੁਣਿਓ ਜੀ, ਹਾਂ ਇੱਕ ਹੱਲ ਹੈ। ਕਹਿੰਦੇ ਯੋਗੀ ਕਹਿੰਦੇ ਇੱਕ ਹੱਲ ਹੈ, ਜਿੰਨੀ ਸਵਾਸਾਂ ਦੀ ਪੂੰਜੀ ਤੇਰੀ ਬਚੀ ਹੋਈ ਹੈ, ਸੁਣਿਓ ਕਿਆ, ਇੱਕ ਹੱਲ ਹੈ ਜਿੰਨੀ ਸਵਾਸਾਂ ਦੀ ਪੂੰਜੀ ਤੇਰੀ ਬਚੀ ਹੋਈ ਹੈ ਇਹਨੂੰ ਸੰਭਾਲ ਲੈ, ਇਹਦੇ ਨਾਲ ਪਿਛਲੇ ਪਾਪ ਵੀ ਘਟੀ ਜਾਣਗੇ ਤੇ ਤੇਰਾ ਅੱਗਾ ਵੀ ਸੌਰ ਜਾਏਗਾ। ਕਹਿ ਦਿਓ ਗੱਜ ਕੇ ਸਤਨਾਮ। ਜਿੰਨੀ ਸਵਾਸਾਂ ਦੀ ਪੂੰਜੀ ਬਚੀ ਹੈ ਇਹਨੂੰ ਸੰਭਾਲ ਲੋ। ਇਹ ਗੁਰਕਬਾਲ ਸਿੰਘ ਕਹਿ ਰਿਹਾ ਜਾਂ ਜਿਨ੍ਹਾਂ ਨੇ ਦ੍ਰਿਸ਼ਟਾਂਤ ਲਿਖਿਆ ਕਿਤਾਬਾਂ ਚ ਉਹ ਕਹਿ ਰਹੇ, ਨਹੀਂ ਜਿਨ੍ਹਾਂ ਦਾ 400 ਸਾਲਾ ਸ਼ਤਾਬਦੀ ਆਪਾਂ ਮਨਾ ਰਹੇ ਹਾਂ। ਗੁਰੂ ਤੇਗ ਬਹਾਦਰ ਜੀ 32ਵੇਂ ਸਲੋਕ ਚ ਪਹਿਲੇ ਕਹਿੰਦੇ ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨਾ ਕੋਏ। ਫਿਰ ਕਹਿੰਦੇ ਹਾਂ ਇੱਕ ਕੰਮ ਕਰ ਲੈ, ਕਹੋ ਨਾਨਕ ਹਰ ਭਜ ਮਨਾ, ਬਸ ਜਿੰਨੀ ਪੂੰਜੀ ਰਹਿੰਦੀ ਨਾ ਭਜ ਉਹਨੂੰ ਯਾਦ ਕਰ, ਕਮਾਈ ਕਰ ਨਾਮ ਦੀ, ਬੰਦਗੀ ਕਰ, ਸਿਮਰਨ ਦੀ ਪੂੰਜੀ ਇਕੱਠੀ ਕਰ। ਕਿਸੇ ਗੱਲਾਂ ਦੇ ਗਿਆਨੀ ਮਗਰ ਨਾ ਲੱਗ ਜਾਈ, ਕੋਈ ਤੈਨੂੰ ਤੋੜ ਨਾ ਦੇਵੇ ਤੇ ਤੋਤਾ ਰੱਟਣ, ਆਖੋ ਸਤਨਾਮ। ਇਹ ਕੀ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ ਤੋਟਾ ਰੱਟਣ, ਨਹੀਂ ਇਹ ਪੂੰਜੀ ਏ, ਇਹ ਸੱਚੇ ਨਾਮ ਦੀ ਪੂੰਜੀ, ਜਿੱਥੇ ਤੇਰੀ ਅੰਦਰ ਦੀ ਅਵਸਥਾ ਉਹਦੇ ਮੁਤਾਬਕ ਇਕੱਠੀ ਕਰ। ਹੁਣ ਤੁਹਾਡੀ ਅਵਸਥਾ ਤੁਸੀਂ ਜਾਣਦੇ ਹੋ, ਕਿਸੇ ਦੀ ਅਵਸਥਾ ਕਬੀਰ ਕੇਸੋ ਕੇਸੋ ਕੁੱਕੀ ਹੈ, ਵਾਹਿਗੁਰੂ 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 ਇਹ ਕੁੱਕਣਾ।